अगर वो हमारे को काट के फेंक रहे हैं तो हमें बचाने वाला कौन है? और पहली लिस्ट के विच जदों क्लियर किया है तो फटाफट परनीत कौर दे नाल उन्हों कर दिता क्रिया खराई हुई सी। औरतों को सत्ता विच नहीं रहना अधिकार है सारे, और खास तौर पर दलतों कुछ ना कुछ फैसला लेना पाएगा, सानू कठोर फैसला भी ले सकते हैं। तो मेरा ये जरा अपमान है, ये हल्के का अपमान है, तो इस बरकरार किया जाए, मैं टिकट मेरी वापस। इस बार लोग सभा इलैक्शन के कांग्रेस हाईकमान के वलों दुआबे के सीनियर लीडर इग्नोर किया गया है, जिस तो बाद उन्होंने काफ़ी निराशा है। इस तो पहला कि मैं जिन्हों गलबात कर जा रहा उन्होंने बारे दसा, क्योंकि इन्होंने लिए एक शब्द काफ़ी अहम है, क्योंकि इन्होंने बड़ा संघर्ष किया है इस पार्टी के लिए। दुआबे के सीनियर लीडर के आते हैं मैडम संतोष चौधरी जी, गलबात करते हैं क्योंकि इन्हों भी निराशा हैगी, इन्हों भी भरोसा सगा कि पार्टी इन्हों पर विश्वास जताएगी, पर पार्टी ने इन्हों इग्नोर कर दिता। मैम सब तो पहला तो स्वागत है जी दैनिक सवेरा, तो पहला रिएक्शन की है तो जो पार्टी ने तुहाडे नाल कीता? मैं बहुत धन्यवाद करती हाँ कि दैनिक सवेरा भी साढ़े दुख दर्द न सुन दे आया। लोक सभा का बिगल जिमें पता है कि बच चुका है, लेकिन लोक सभा के बिगल बजन तो पहले ही मैं तीन बार पार्लीमेंट दे विच हिंदुस्तान की सब तो वड्डी अदालत उत्थे पैर रखिया, और शायद मैं पहली दलित औरत हाँ हिंदुस्तान की आज़ादी के बाद जिहड़ी तीन बार पंजाब तो कांग्रेस पार्टी की नुमाइंदगी करती रही। पांच चुनाव में लड़े ने लोकसभा दे, और पहले उस तो मेरे ससुर चौधरी सुंदर सिंह जी भी फिलौर हल्के की प्रतिनिधता करते रहे, मैंबर पार्लीमेंट रहे। साडा जिहड़ा पिछोकड़ है वो इस कांग्रेस पार्टी नूं जिंदा रखण वाले कुछ उन्हां परिवारां दे विचों है कि जिन्हां ने अपना सब कुछ त्यागया है इस पार्टी दे लई या हिंदुस्तान की आज़ादी दे लई। लेकिन ये नहीं कि मैनू भरोसा सी पूरा कि मैनू टिकट मिलेगा, क्योंकि टिकट तो इन्होंने मेरा 2012 दे विच भी अलायंस पार्टनर नूं देती सी सीट फिलौर दी। 14 दे विच भी तुहाडे नाल गलबात होई सी सोनिया गांधी होणा नाल, उस वेले 12वीं लोक सभा सी 97 की गल है, 97-98 उस वेले अलायंस के फिलौर हल्का देता, जबकि मेरा वो जितन वाला सीगा और मैं जितनी सी। मैं फिर चुप रही, एक साल सरकार चली, और पहली बार इतिहास में होया है कि उस वेले तीन सीटा रिजर्व सीगिया 13 विचों, हुण 4 है गया, ते तीनों ही अलायंस में दे दी। सोचो वोटा दलतों दियाँ चाहदियाँ सगिया, गरीब समाज की वोटा चाहदियाँ सी, लेकिन उन्होंने सत्ता में बैठन का अधिकार नहीं सीगा तो बाहर करता। उसके बाद 13वीं लोक सभा दे विच फिर मैं आई, फिलौर हल्के तो ही आई। फिर 15वीं विच जदों डीलिमिटेशन हो गया तो होशियारपुर और जलंधर रिजर्व हल्के बन गए, तो मैनू श्रीमती सोनिया गांधी ने होशियारपुर भेजा। मैं इत्थे भी नवा एरिया सीगा, पर मेहनत करके मैं जित हासिल की थी। मैं होशियारपुर जो कि पंजाब का एक पछड़िया होया डिस्ट्रिक्ट है, कागजों के विच भी ये डिस्ट्रिक्ट बैकवर्ड डिस्ट्रिक्ट कहलाता है, पर मैं बड़ी कोशिश की थी और इहो जे काम किए जो किसी ने नहीं किए, जिमें कि ट्रेन जिहड़ी अमृतसर होशियारपुर तो कोई अमृतसर ट्रेन नहीं चलती सी, मैं वो चलवाई। होशियारपुर तो दिल्ली दे लई कोई ट्रेन नहीं जाती सी, दो डब्बे जलंधर तक जाते सन और वापस आ जाते सी, लेकिन मैं डायरेक्ट ट्रेन चलवाई। केंद्रीय विद्यालय जिले विच नहीं सी वो, मैं इन्ने प्रयास करके एक रूरल एरिया विच हिंदुस्तान का पहला स्कूल है जो किसी रूरल एरिया दे विच खुलिया है, गज्जा पिंड है, उत्थे केंद्रीय विद्यालय
11,500 बच्चे अज पढ़ रहे ने, वो मैं अपने टेन्यूर विच शुरू करवा के कंप्लीट करवाया। पर मैडम हुण सवाल ये जिहड़ियां चीज़ां ने सारे लोगों को पता है जग जाहिर है जो जो तुसीं करवाया, पर सवाल हुण ये उठता कि इन्ना कुछ करन तो बाद भी पार्टी ने भरोसा क्यों नहीं जताया तुहाडे उत्ते? मैं समझदी हाँ भरोसे वाली जिहड़ा शब्द है वह शायद नहीं लगता, क्योंकि जिहड़ा मैं इन्ना अपने एक्सपीरियंस तो दसना चाहनी हाँ कि जिहड़ी लोकप्रियता है साडी साडे परिवार की और पुराने लोगों के नाल ये चलती आ रही है प्यार, क्योंकि असी हाई फाई लोग नहीं हाँ, असी एक ग्रासरूट के गरीबों के विच रहन वाला परिवार ने, तो लोकप्रियता इन्नी ज़्यादा वध गई है वो शायद कई लोगों को पसंद नहीं है, जिस करके होर कुछ नहीं है कि टिकट अगर दे दिता जाएगा तो वह जीत जाएगी संतोष चौधरी, तो क्यों ना इसका टिकट ही कटवाया जाए। तो पिछली बार भी ये किया विधानसभा दे विच चौधरी राम नवाया मेरे हसबेंड उन्हां दा एरिया सीगा, तो उन्होंने टिकट ना दे के संतोष चौधरी नूं ही नहीं दिता। और ये नहीं असीं कहने आ कि सीनियर नूं उन्हां दे बच्चे जिहड़े काम करते ने पार्टी अंदर उन्हां भी तो टिकट मिलते ने, तो मेरी भी बेटियां ही हैं, मेरी बेटी पिछले 20-22 साल तो कांग्रेस पार्टी का झंडा बुलंद करके तुरी रहिंदी है, तो उसका हक से उन्हें दे देंदे अगर सानूं नहीं देना सी, पर लेकिन गल्लां करदे रहे लास्ट मिनट तक और जदों लिस्ट आई तो ना नहीं सी। और सब तो वड्डा दुखांत हिस्सा ये है कि उस परिवार का वो व्यक्ति जिन्होंने सब कुछ निछावर किया सी पार्टी और समाज के लिए उनका कार्डिक अरेस्ट हो गया और डेथ हो गई उसी दिन होया सी शाम सेम डे। और उसके बाद मैं अज दी इंतजार कर रही सी कि मेरा कोई कलंक नहीं पार्टी दे ले लगाया, इस परिवार ने 3 जनरेशन साड़ी पार्टी का काम कर रही है, झंडा बुलंद कर रही है और ये पार्टी भी साढ़े ही परिवार की देन है। लेकिन इस दिन मैं उही पहला भी मंथन कर रहा कि पंजाब दे विच कांग्रेस दियां जड़ां जड़ियां ने कुछ एक परिवारों ने मजबूत कीतियां ने, तो उन्होंने परिवारों ही इग्नोर किया जा रहा है, तुहानू तुहाडे परिवार को इग्नोर करता, महेंद्र सिंह केपी के परिवार को इग्नोर करता, तुसीं इह सारी राजनीति नूं किस तरह देखदे हो? राजनीति मैं यही कह रही हूँ कि एक दुखांत जिहड़ा पक्ष है वह ये है कि जिस वेले ये आज़ादी लैके आए जिहड़े लोग जिन्हें परिवार दिन रात धूप आंधी तूफान दे विच सब कुछ उन्होंने लगा दिता है, कोई लालच नहीं सी उन्होंने, ਕਿਸੇ ਚੀਜ਼ ਦੀ ਇੱਛਾ ਨਹੀਂ ਸੀ, ਸਧਾਰਨ ਸੀਗੇ। ਹੁਣ ਤੁਸੀਂ ਮੰਨਦੇ ਹੋ ਕਿ ਰਾਜਨੀਤੀ ਦੇ ਵਿੱਚ ਲਾਲਚ ਪੁਣ ਆ ਗਿਆ? ਮੈਂ ਉਹੀ ਕਹਿ ਰਹੀ ਹਾਂ, ਲੇਕਿਨ ਦੁਖਾਂਤ ਹਿੱਸਾ ਇਹੀ ਹੈ ਕਿ ਇਹੋ ਜਿਹੇ ਲੋਕ ਹੁਣ ਆ ਗਏ ਨੇ ਜਿਹੜੇ ਕੇਵਲ ਔਰ ਕੇਵਲ ਸਵਾਰਥ ਦੀ ਰਾਜਨੀਤੀ ਚਾਹੁੰਦੇ ਨੇ, ਉਹ ਚਾਹੁੰਦੇ ਨੇ ਕਿ ਮੈਂ ਹੀ ਰਵਾਂ ਬਾਕੀ ਸਾਰੇ ਖਤਮ ਹੋ ਜਾਣ, ਚਾਹੀਦਾ ਹੀ ਨਹੀਂ ਹੈ, ਅੱਜ ਇਹ ਆ ਗਿਆ ਕੱਲ੍ਹ ਨੂੰ ਵੀ ਆ ਜਾਏਗਾ, ਕਿ ਹਾਂ ਕਿਸੇ ਕੋਲ ਪੈਸਾ ਹੈ, ਕਿਸੇ ਕੋਲ ਚੰਗੇ ਵੱਡੇ ਵੱਡੇ ਘਰ ਨੇ ਆਲੀਸ਼ਾਨ ਘਰ ਨੇ, ਕਿਸੇ ਕੋਲ ਜ਼ਿਆਦਾ ਪੈਸਾ ਹੈ, ਚੰਗੀ ਵੱਡੀਆਂ ਵੱਡੀਆਂ ਗੱਡੀਆਂ ਨੇ, ਉਹਨਾਂ ਦੀ ਅੱਜ ਮੰਗ ਹੋ ਗਈ ਹੈ। ਅਤੇ ਸਾਡੇ ਜਿਹੇ ਲੋਕ ਜਿਹੜੇ ਹੁਣ ਵੀ ਬਿਨਾਂ ਲਾਲਚ ਦੇ ਬਿਨਾਂ ਕਿਸੇ ਚੀਜ਼ ਦੇ ਸਮਾਜ ਦੇ ਵਿੱਚ ਹੀ ਰਹਿੰਦੇ ਹਾਂ ਔਰ ਬੜੇ ਪਿਆਰ ਦੇ ਨਾਲ ਲੋਕ ਪਿਆਰ ਦਿੰਦੇ ਨੇ, ਅਸੀਂ ਵੀ ਆਪਣਾ ਪਿਆਰ ਉਹਨਾਂ ਨੂੰ ਦਿੰਦੇ ਹਾਂ। ਮੈਮ ਹੁਣ ਤੁਹਾਡੀ ਨਾਰਾਜ਼ਗੀ ਕਿਹਨਾਂ ਨਾਲ, ਰਾਹੁਲ ਗਾਂਧੀ ਨਾਲ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ? ਮੇਰੀ ਨਾਰਾਜ਼ਗੀ ਤਾਂ ਮੈਂ ਨਾਰਾਜ਼ਗੀ ਤਾਂ ਕੋਈ ਨਹੀਂ ਹੈ, ਲੇਕਿਨ ਮੈਂ ਇਹ ਜ਼ਰੂਰ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਜੋ ਕੁਛ ਕੀਤਾ ਹੈ ਬਹੁਤ ਗਲਤ ਕੀਤਾ ਹੈ। ਇੱਕ ਇਹੋ ਜਿਹੇ ਪਰਿਵਾਰ ਨੂੰ ਇੱਕ ਨੂੰ ਤਾਂ ਤੁਸੀਂ 3-3 ਟਿਕਟਾਂ ਦਿੰਦੇ ਹੋ, ਇਹਨਾਂ ਰੋ ਕਿਹੜੇ ਕਿਹੜੇ ਪਰਿਵਾਰ ਦੀ ਗੱਲ ਕਰਦੇ ਹੋ? ਸਾਡੇ ਹੀ ਇਹੋ ਜਿਹੇ ਹੈਗੇ MLA ਔਰ MPs। ਤੁਹਾਡਾ ਕੱਲ੍ਹ ਦਾ ਬਿਆਨ ਸੁਣ ਰਿਹਾ ਸੀ, ਤੁਸੀਂ ਕਹਿ ਰਹੇ ਹੋ ਕਿ ਹੁਣ ਅੱਜ ਕੱਲ੍ਹ ਦੀ ਜਿਹੜੀ ਰਾਜਨੀਤੀ ਆ ਪਰਿਵਾਰਵਾਦ ਨੂੰ ਜਿਹੜਾ ਕਹਿੰਦੇ ਸੀਗੇ ਕਿ ਅਸੀਂ ਬੜਾਵਾ ਨਹੀਂ ਦੇਣਾ, ਉਹੀ ਬੜਾਵਾ ਦੇ ਰਹੇ ਨੇ, ਪਰਨੀਤ ਕੌਰ ਹੋਣਾ ਨੂੰ ਵੀ ਟਿਕਟ ਮਿਲੀ ਹੈ। ਮੈਂ ਇਹੀ ਤਾਂ ਗੱਲ ਕਹਿਣਾ ਚਾਹੁੰਦੀ ਹਾਂ ਕਿ ਇਹ ਨਹੀਂ ਹੈ ਪਰਿਵਾਰਵਾਦ ਵਿੱਚ ਜਿਹੜਾ ਵਿਅਕਤੀ ਕੰਮ ਕਰਦਾ ਹੈ, ਕੋਈ ਨਹੀਂ ਡਾਕਟਰ ਦਾ ਲੜਕਾ ਡਾਕਟਰ ਬਣਦਾ ਹੈ, ਇੰਜੀਨੀਅਰ ਦਾ ਇੰਜੀਨੀਅਰ ਬਣਦਾ ਹੈ, ਵਕੀਲ ਦਾ ਵਕਾਲਤ ਕਰਦਾ ਹੈ, ਪਰ ਕਿਉਂਕਿ ਪੜ੍ਹ ਲਿਖ ਕੇ ਕਰਦਾ ਹੈ। ਔਰ ਰਾਜਨੀਤੀ ਵਿੱਚ ਵੀ ਇਹੋ ਜਿਹੇ ਪਰਿਵਾਰ ਨੇ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ, ਜਨਤਾ ਵਿੱਚ ਰਹਿੰਦੇ ਨੇ, ਅਤੇ ਇਸ ਦੇ ਵਿੱਚ ਤਾਂ ਕੋਈ ਉਹ ਨਹੀਂ ਹੈ ਕਿ ਨਹੀਂ ਆਉਣੇ ਚਾਹੀਦੇ। ਲੇਕਿਨ ਇਹ ਵਿਤਕਰਾ ਕਿਉਂ ਹੈ?
ਮੇਰੇ ਨਾਲ ਕਿਉਂ ਹੋਇਆ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਵਿਤਕਰਾ ਕੀਤਾ। ਦੇਖੋ ਜਿੱਥੇ ਤੱਕ ਉੱਪਰ ਸੈਂਟਰ ਤੱਕ ਵੀ ਹੈ ਉਹ ਇਹੀ ਗੱਲ ਸੀਗੀ ਸਾਡੇ ਹਾਈਕਮਾਂਡ ਦੇ ਵਿੱਚ ਵੀ ਕਿ ਜੋ ਕੁਛ ਸਟੇਟ ਤੋਂ ਆਏਗਾ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਲਿਸਟ ਹੋਏਗੀ ਠੀਕ ਹੈ ਉਹੀ ਹੋਏਗਾ। ਇਹ ਸਾਨੂੰ ਖੁਦ ਹੀ ਇਲੈਕਸ਼ਨ ਇੰਚਾਰਜ ਨਾ ਇਲੈਕਸ਼ਨ ਨਹੀਂ ਪੰਜਾਬ ਦੀ ਪ੍ਰਭਾਰੀ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਆਸ਼ਾ ਕੁਮਾਰੀ ਜੀ ਨੇ ਜਦੋਂ ਵੀ ਉਹਨਾਂ ਨੂੰ ਗੱਲ ਕਹੀ ਹੈ ਕਿ ਤੁਹਾਡੇ ਕੋਲੋਂ ਅਸੀਂ ਪੁੱਛਦੇ ਹਾਂ ਕਿ ਸਾਡੀ ਦੇਖੋ ਇਹੋ ਜਿਹਾ ਪਰਿਵਾਰ ਜਿਹੜਾ ਜੀਵਨ ਪ੍ਰਯੰਤ ਤੁਸੀਂ ਅੱਜ ਐਸ਼ਾ ਕਰ ਰਹੇ ਹੋ ਇਹੋ ਜਿਹੇ ਪਰਿਵਾਰ ਦੀ ਦੇਣ ਕਰਕੇ ਅਤੇ ਉਹਨਾਂ ਨੂੰ ਦੱਸਣ ਵਾਲਾ ਵੀ ਕੋਈ ਨਹੀਂ। ਅਸੀਂ ਹੱਥ ਜੋੜ ਜੋੜ ਕੇ ਪੁੱਛਦੇ ਹਾਂ ਜਾ ਕੇ ਜਵਾਬ ਸਹੀ ਨਹੀਂ ਮਿਲਦਾ ਕਿ ਜੋ ਅਮਰਿੰਦਰ ਸਿੰਘ ਜੀ ਕਰੇਂਗੇ ਉਹ ਹੋਊਗਾ। ਔਰ ਇਹ ਕਹਿ ਕਰ ਕਿ ਜੀ ਆਪ ਕਿਸ ਲਈ ਬੈਠੇ ਹੈ ਆਪ ਵੀ ਤੋਂ ਇੰਚਾਰਜ ਹੈ ਤੋ ਆਪ ਜਰਾ ਉਨਕੋ ਬਤਾਏ ਤੁਸੀਂ ਉਹ ਮਿਲਤੇ ਨਹੀਂ ਕਿਸ ਕੋ ਬਤਾਏ ਹਮ ਧੱਕੇ ਕਹਾਂ ਖਾਏ ਕਿਸ ਕੋ। ਜਦੋਂ ਸਰਕਾਰ ਬਣੀ ਸੀ ਉਦੋਂ ਤਾਂ ਕਹਿੰਦੇ ਕਿ ਆਮ ਲੋਕਾਂ ਦੀ ਸਰਕਾਰ ਹੈ ਆਮ ਕਿਸਾਨਾਂ ਦੀ ਮਜ਼ਦੂਰਾਂ ਦੀ ਸਰਕਾਰ ਹੈ ਨੌਜਵਾਨਾਂ ਦੀ ਸਰਕਾਰ ਹੈ ਹੁਣ ਵੱਡੇ ਲੀਡਰ ਕਹਿ ਰਹੇ ਨੇ ਕਿ ਸਾਨੂੰ ਹੀ ਨਹੀਂ ਮਿਲਦੇ ਕੈਪਟਨ ਅਮਰਿੰਦਰ ਸਿੰਘ। ਉਸ ਵੇਲੇ ਵੀ ਇੱਕ ਹੀ ਮੋਟੋ ਸੀਗਾ ਕੈਪਟਨ ਕੀ ਸਰਕਾਰ ਜਿਹੜਾ ਦਿੱਤਾ ਸੀ ਕੈਪਟਨ ਦੀ ਸਰਕਾਰ ਅਤੇ ਅੱਜ ਵੀ ਮੈਂ ਸਮਝਦੀ ਹਾਂ ਕੈਪਟਨ ਸਾਹਿਬ ਕਿਉਂਕਿ ਉਹੀ ਮੁੱਖ ਮੰਤਰੀ ਨੇ ਉਹੀ ਰਾਜਾ ਨੇ ਉਹੀ ਸਭ ਕੁਛ ਨੇ ਚੰਗੇ ਵਿਅਕਤੀ ਨੇ ਸਭ ਚੀਜ਼ ਠੀਕ ਹੈ ਪਰ ਕਿੱਥੇ ਕੌਣ ਗੁੰਮਰਾਹ ਉਹਨਾਂ ਨੂੰ ਕਰ ਰਿਹਾ ਹੈ ਇਹ ਮੈਨੂੰ ਸਮਝ ਵਿੱਚ ਨਹੀਂ ਆਈ। ਤੁਹਾਨੂੰ ਕਿਉਂ ਲੱਗਾ ਇੱਦਾਂ ਕਿ ਕੈਪਟਨ ਅਮਰਿੰਦਰ ਸਿੰਘ ਹੋਣੀ ਵਨ ਮੈਨ ਸ਼ੋਅ ਬਣ ਕੇ ਰਹਿ ਗਿਆ ਇਕੱਲਾ? ਕਿਉਂ ਆਇਆ ਕਿਉਂਕਿ ਹਰ ਜਗ੍ਹਾ AICC ਵਿੱਚ ਵੀ ਇਹੀ ਆਵਾਜ਼ ਹੈ ਕਿ ਜੀ ਜੋ ਉਹ ਕਰੇਗੇ ਉਹੀ ਹੋਊਗਾ। ਕਿਸੇ ਵੀ ਲੀਡਰ ਦੇ ਕੋਲ ਚਲੇ ਜਾਓ ਚਾਹੇ ਉਹ ਐਂਟਨੀ ਜੀ ਕੋਲ ਜਾਓ ਚਾਹੇ ਉਹ ਕਿਸੇ ਜਨਰਲ ਸੈਕਟਰੀ ਕੋਲ ਜਾਓ ਮੋਤੀ ਲਾਲ ਵੋਰਾ ਜੀ ਦੇ ਕੋਲ ਜਾਓ ਆਜ਼ਾਦ ਸਾਹਿਬ ਕੋਲ ਜਾਓ ਕਿਸੇ ਕੋਲ ਜਾਓ ਇੱਕ ਹੀ ਗੱਲ ਕਹਿੰਦੇ ਕਿ ਜੋ ਉਹ ਕਰੇਗਾ ਉਹ ਹੋਊਗਾ। ਤੋ ਇਸਕਾ ਮਤਲਬ ਹੈ ਹਮ ਕਹਾਂ ਜਾਏ ਅਗਰ ਉਹ ਹਮਾਰੇ ਕੋ ਕਾਟ ਕੇ ਫੇਂਕ ਰਹੇ ਹੈ ਤੋ ਹਮੇ ਬਚਾਨੇ ਵਾਲਾ ਕੌਣ ਹੈ। ਆਜ ਮੈਂ ਕਦੇ ਵੀ ਪਹਿਲੇ ਮੇਰੀ ਟਿਕਟਾਂ ਹੋਈਆਂ ਨੇ ਪਰ ਮੈਂ ਕਦੇ ਬੋਲੀ ਨਹੀਂ ਨਾ ਮੇਰੇ ਪਤੀ ਬੋਲੇ ਨਾ ਸਾਡੇ ਪਰਿਵਾਰ ਵਿੱਚੋਂ ਬੋਲਿਆ ਔਰ ਵਰਕਰ ਜ਼ਰੂਰ ਪਰੇਸ਼ਾਨ ਸੀ ਉਹਨਾਂ ਨੂੰ ਵੀ ਮੈਂ ਬੰਦ ਕੀਤਾ ਕਿ ਨਹੀਂ ਕੋਈ ਬਾਤ ਨਹੀਂ ਅਗਲੀ ਵਾਰੀ ਸਹੀ ਕੋਈ ਬਾਤ ਲੇਕਿਨ ਇਹ ਕਦੋਂ ਤੱਕ ਰਹੇਗਾ ਕਿ ਹੁਣ ਵੀ ਇਹ ਕੀਤਾ ਪਿਛਲੀ ਵਾਰ ਵੀ ਤੁਸੀਂ ਮੈਨੂੰ ਟਿਕਟ ਨਹੀਂ ਦਿੱਤਾ ਔਰ ਮੈਨੂੰ ਪੂਰੀ ਆਸ ਸੀ ਕਿ ਸਾਡੀ ਭੈਣ ਪ੍ਰਨੀਤ ਕੌਰ ਜੀ ਜਦੋਂ ਪੇਪਰ ਵਿੱਚ ਪੜ੍ਹਦੀ ਸੀ ਸਾਡੇ ਤਾਂ ਚਲੋ ਨਾਂ ਨਹੀਂ ਆਉਂਦੇ ਕਿਉਂਕਿ ਸਾਡੇ ਨਾਂ ਦੇ ਅੱਗੇ ਰਿਜ਼ਰਵ ਹਲਕਿਆਂ ਦੇ ਅੱਗੇ ਇਹ ਆਉਂਦਾ ਕਿ ਕਮਜ਼ੋਰ ਹਲਕੇ ਨੇ ਵੀ ਕਿਉਂ ਕਮਜ਼ੋਰ ਨੇ ਕਿਉਂਕਿ ਤੁਸੀਂ ਬਦਲਣਾ ਚਾਹੁੰਦੇ ਹੋ ਤੁਸੀਂ ਰਿਜ਼ਰਵ ਹਲਕੇ ਵਾਲੇ ਉੱਥੇ ਦੇ ਲੀਡਰਾਂ ਨੂੰ ਤਾਕਤ ਦੇਣਾ ਨਹੀਂ ਚਾਹੁੰਦੇ ਪੂਰੇ ਟਾਈਮ ਏ ਨੂੰ ਬੀ ਵਿੱਚ ਬੀ ਨੂੰ ਸੀ ਵਿੱਚ ਭੇਜ ਕੇ ਸਾਰੀਆਂ ਸੀਟਾਂ ਹਰਵਾ ਦਿੰਦੇ ਹੋ ਔਰ ਤੁਹਾਨੂੰ ਚਾਹੀਦੀ ਹੈ ਕਿ ਤਾਕਤ ਤੁਹਾਨੂੰ ਬਣੀ ਰਹੇ ਪਰ ਇਹ ਤਾਕਤਵਰ ਨਾ ਬਣਨ ਔਰ ਇਹੀ ਗੱਲ ਸੀ ਕਿ ਪ੍ਰਨੀਤ ਕੌਰ ਜੀ ਨੂੰ ਮਿਲੇਗਾ ਟਿਕਟ ਉਹਨਾਂ ਦਾ ਆ ਰਿਹਾ ਹੈ ਅਤੇ ਅਸੀਂ ਦੋਨੋਂ ਕੁਲੀਗ ਰਹੇ ਹਾਂ ਅਤੇ ਮੈਂ ਵੀ ਦੁਆਬੇ ਤੋਂ ਹਾਂ ਔਰ ਮੇਰਾ ਪੂਰਾ ਟਰੈਕ ਰਿਕਾਰਡ ਬਿਲਕੁਲ 101% ਹੈ ਜਨਤਾ ਦੇ ਕੋਲੋਂ ਜਾਣ ਇਹ ਨਹੀਂ ਹੈ ਕਿ ਕੋਈ MLA ਦੀ ਵੀ ਇੱਕ ਵੋਟ ਹੈ ਔਰ ਵੱਡਿਆਂ ਸਾਰਿਆਂ ਦੀ ਇੱਕ ਵੋਟ ਹੈ ਗਰੀਬ ਦੀ ਵੀ ਅਮੀਰ ਦੀ ਵੀ ਜਿਹੜਾ ਜਨਤਾ ਕੋਲ ਜਾ ਕੇ ਪੁੱਛਣ ਕਿ ਜਨਤਾ ਕੀ ਕਹਿੰਦੀ ਹੈ। ਹੁਣ ਜਿਹੜੀ ਸੀਟ ਦਿੱਤੀ ਆ ਟਿਕਟ ਦਿੱਤੀ ਆ ਜਿਹਨੂੰ ਉਹ ਸਿਟਿੰਗ MLA ਹੈਗੇ ਆ ਕੀ ਪਤਾ ਉਹਨਾਂ ਦੇ ਮਨ 'ਚ ਇਹ ਚੱਲਦਾ ਹੋਵੇ ਕਿ ਸਿਟਿੰਗ MLA ਆ ਉਹ ਅਤੇ ਉਹਨਾਂ ਦੇ ਉੱਪਰ ਭਰੋਸਾ ਜ਼ਿਆਦਾ ਜਤਾਇਆ ਜਾ ਸਕਦਾ ਉਹ ਕਿਸ ਚੀਜ਼ ਦਾ ਜਦੋਂ ਉਸਦੇ ਆਪਣੇ ਹਲਕੇ ਦੇ ਵਿੱਚ ਤਾਂ ਵਿਰੋਧ ਹੋ ਰਿਹਾ ਹੈ ਔਰ 2 ਸਾਲ ਹੋਏ ਨੇ ਬੈਕਗਰਾਊਂਡ ਵੀ ਕਾਂਗਰਸ ਹੀ ਨਹੀਂ ਹੈ ਸਾਡੀ ਤਾਂ 80 ਵਰ੍ਹਿਆਂ ਦੀ ਬੈਕਗਰਾਊਂਡ ਹੈ 80 ਈਅਰਸ ਕੋਈ ਮਾਇਨੇ ਰੱਖਦਾ ਹੈ ਨਾ ਕੋਈ ਔਰ ਫਿਰ ਨਿਸ਼ਕਲੰਕ ਕਿੰਨੀ ਵੱਡੀ ਇਮਾਨਦਾਰ ਰਹਿਣ ਦੇ ਲਈ ਕਿੰਨੀ ਵੱਡੀ ਤਪੱਸਿਆ ਕੀਤੀ ਹੋਏਗੀ ਇਸ ਪਰਿਵਾਰ ਨੇ ਅਤੇ ਉਸ ਦੀ ਵੀ ਕੋਈ ਕਦਰ ਕੀਮਤ ਨਹੀਂ ਰਹੀ ਇਹ ਨਹੀਂ ਹੈ। ਪਰ ਰਾਜਕੁਮਾਰ ਜਿਸ ਨੂੰ ਟਿਕਟ ਦਿੱਤੀ ਹੈ ਅਤੇ ਕਿੰਨੇ ਕੁ ਹੋਰ MLA ਤਾਂ ਹੋਰ ਵੀ ਮੰਗਦੇ ਸੀ ਉਹਨਾਂ ਨੂੰ ਕਿਉਂ ਨਹੀਂ ਦਿੱਤੀ ਔਰ ਪਹਿਲੀ ਲਿਸਟ ਦੇ ਵਿੱਚ ਜਦੋਂ ਕਲੀਅਰ ਕੀਤਾ ਹੈ ਅਤੇ ਫਟਾਫਟ ਪ੍ਰਨੀਤ ਕੌਰ ਦੇ ਨਾਲ ਉਹਨੂੰ ਕਰ ਦਿੱਤਾ ਕਿਰਿਆ ਆਖਰ ਆਈ ਹੋਈ ਸੀ ਉਸਨੂੰ ਦੇਣ ਦੀ ਆਖਰ ਔਰਤ ਸੀ ਹੁਣ ਔਰਤਾਂ ਦੀ ਵੋਟਾਂ ਚਾਹੀਦੀਆਂ ਨੇ ਤੁਹਾਨੂੰ ਪਰ ਔਰਤਾਂ ਨੂੰ ਸੱਤਾ ਵਿੱਚ ਨਹੀਂ ਰਹਿਣ ਦਾ ਅਧਿਕਾਰ ਹੈ ਸਾਡੇ ਔਰ ਖਾਸ ਤੌਰ 'ਤੇ ਦਲਿਤਾਂ ਨੂੰ। ਅੱਛਾ ਇੱਕ ਗੱਲ ਇਹ ਵਾ ਕਿ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਲਈ ਜਿਹੜਾ ਆ ਇੱਕ ਸ਼ਬਦ ਬੜਾ ਮਸ਼ਹੂਰ ਆ ਕਿ ਉਹ ਕਿਸੇ ਦੀ ਸੁਣਦੇ ਗਿਣਦੇ ਘੱਟ ਹੀ ਆ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਉਹਨਾਂ ਸਾਬਤ ਕਰਤਾ ਹੁਣ? ਉਹ ਤਾਂ ਪਤਾ ਸਾਰਿਆਂ ਨੂੰ ਜੰਗ ਜ਼ਾਹਿਰ ਹੈ ਉਹ ਤਾਂ ਖੁਦ ਵੀ ਕਹਿੰਦੇ ਸੀ ਕਿ ਮੈਂ ਤਾਂ ਬੜਾ ਅੜਬਾਜ ਹਾਂ ਪਹਿਲੇ ਸੁਣਾਉਂਦੇ ਹੁੰਦੇ ਸੀ ਕਿ ਮੇਰਾ ਨਾਨਾ ਹੈ ਉਹ ਵੀ ਅੜਬਾਜ ਸੀਗਾ ਅਤੇ ਮੈਂ ਵੀ ਅੜਬਾਜ ਹਾਂ। ਅੱਛਾ
ਹੁਣ ਆਪਾਂ ਇੰਟਰਵਿਊ ਨੂੰ ਖਤਮ ਕਰਨ ਦੇ ਵੱਲ ਤੋਰਦੇ ਹਾਂ ਕਿ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਜਿਸ ਤਰ੍ਹਾਂ ਦੀ ਰਾਜਨੀਤੀ ਹੁਣ ਚੱਲ ਰਹੀ ਹੈ, ਮਹਿੰਦਰ ਸਿੰਘ ਕੇਪੀ ਵੀ ਜਿਹੜੇ ਨਾਰਾਜ਼ ਆ, ਤੁਸੀਂ ਵੀ ਵੱਡਾ ਪਰਿਵਾਰ ਹੈ ਕਾਂਗਰਸ ਦੇ ਨਾਲ ਜੁੜਿਆ ਹੋਇਆ, ਤੁਸੀਂ ਵੀ ਨਾਰਾਜ਼ ਹੋ, ਉਹਨਾਂ ਦੇ ਸ਼ੰਕਾ ਇਹ ਜਿਤਾਈ ਜਾ ਰਹੀ ਹੈ ਕਿ ਉਹ ਆਜ਼ਾਦ ਜਾਂ ਫਿਰ ਅਕਾਲੀ ਦਲ ਦੇ ਵਿੱਚ ਜਾ ਸਕਦੇ ਨੇ, ਤੁਸੀਂ ਕੋਈ ਪਾਰਟੀ ਚੇਂਜ ਜਾਂ ਆਜ਼ਾਦ ਲੜ ਸਕਦੇ ਹੋ? ਦੇਖੋ ਇਹ ਕੱਲ੍ਹ ਨੂੰ ਕੀ ਹੋਏਗਾ, ਕਿਉਂਕਿ ਵਿਚਾਰ ਵਿਮਰਸ਼ ਆਪਣੇ ਵਰਕਰਾਂ ਨਾਲ ਹੀ ਕਰ ਰਹੀ ਹਾਂ। ਵਰਕਰ ਜਿਹੜੇ ਨੇ ਉਹ ਬਹੁਤ ਪਰੇਸ਼ਾਨ ਨੇ ਔਰ ਕੋਈ ਦੋ ਰਾਏ ਨਹੀਂ। ਕੇਪੀ ਜੀ ਨੂੰ ਤਾਂ ਪਿਛਲੀ ਵਾਰ ਵੀ ਟਿਕਟ ਮਿਲ ਗਿਆ ਸੀ, ਇੱਥੇ ਭੇਜ ਦਿੱਤਾ ਹੁਸ਼ਿਆਰਪੁਰ, ਉਸਦੇ ਬਾਅਦ ਅਸੈਂਬਲੀ ਵਾਰ ਵੀ ਟਿਕਟ ਦੇ ਦਿੱਤਾ ਸੀਗਾ ਆਦਮਪੁਰ। ਸਾਨੂੰ ਤਾਂ ਇੱਕ ਰੋਅ ਵਿੱਚ 3 ਵਾਰੀ ਡਿਨਾਇਕ ਕੀਤਾ, ਔਰਤ ਸੀ ਨਾ, ਇਹ ਸੋਚਣ ਵਾਲੀ ਗੱਲ ਹੈ। ਤੁਸੀਂ 13 ਵਿੱਚੋਂ ਕਿੰਨੀਆਂ ਔਰਤਾਂ ਨੂੰ ਦੇ ਰਹੇ ਹੋ ਟਿਕਟ, ਕਿਹਨੂੰ ਕੀਤਾ? ਅਜੇ ਤੱਕ 9 ਦੇ ਆਏ ਹੈ, ਸੀਟਾਂ ਡਿਕਲੇਅਰ ਹੋਈਆਂ ਨੇ, ਅਤੇ ਇੱਕ ਪਰਨੀਤ ਕੌਰ ਜੀ ਨੂੰ ਮਿਲੀ ਹੈ ਟਿਕਟ, ਉਹ ਵੀ ਪਿਛਲੀ ਵਾਰ ਹਾਰੀ ਵੀ ਸੀ। ਪਰ ਇੱਕ ਤਰ੍ਹਾਂ ਦੀ ਮੁਹਿੰਮ ਤਾਂ ਇਹ ਚਲਾਈ ਗਈ ਨਾ ਕਿ 50% ਜਿਹੜਾ ਰਾਖਵਾਂਕਰਨ ਵੀ ਰੱਖਿਆ ਗਿਆ ਔਰਤਾਂ ਦੇ ਲਈ, ਤੁਸੀਂ ਮੰਨਦੇ ਹੋ ਕਿ ਫਿਰ ਉਹ ਇਕੱਲਾ ਗੱਲਾਂ ਹੀ ਹੈ? ਨਹੀਂ, ਹੁਣੇ ਤੱਕ ਤਾਂ ਦੇਖੋ ਠੀਕ ਹੈ, ਪੰਚਾਇਤਾਂ ਵੀ ਦਿੱਤੀਆਂ ਨੇ 50%, ਲੇਕਿਨ ਹਾਇਰ ਇਸ ਦੇ ਉੱਤੇ ਇੰਨਾ ਮਨ ਨਹੀਂ ਹੈ। ਔਰ ਰਾਹੁਲ ਗਾਂਧੀ ਜੀ ਨੇ ਕਿਹਾ ਹੈ ਕਿ ਅਗਰ ਸਰਕਾਰ ਆਏਗੀ ਤਾਂ ਅਸੀਂ ਰੈਜ਼ਰਵੇਸ਼ਨ ਕਰਾਂਗੇ, ਬਟ ਰੈਜ਼ਰਵੇਸ਼ਨ ਕਿਉਂ? ਬਿਨਾਂ ਉਸ 'ਤੇ ਵੀ ਤਾਂ ਜਿਹੜਾ ਹੱਕ ਬਣਦਾ ਹੈ ਉਹ ਤਾਂ ਸਾਨੂੰ ਦਿੱਤਾ ਜਾਏ। ਔਰ ਇੱਥੇ ਆਉਣ ਤੋਂ ਪਹਿਲਾਂ ਮੈਂ ਐਨੀਵੇ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਵੀ 12 ਸਾਲ ਰਹੀ ਹਾਂ, ਚੇਅਰਪਰਸਨ ਰਿਟਾਇਰ ਹੋਈ ਹਾਂ, ਔਰ ਇੰਨਾ ਮੇਰਾ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ 17 ਸਾਲ ਦਾ, 12 ਸਾਲ ਕਮਿਸ਼ਨ ਦਾ, ਆਯੋਗ ਦੇ ਵਿੱਚ ਰਹੀ ਹਾਂ 5 ਸਾਲ, ਇੰਨਾ ਐਕਸਪੀਰੀਅੰਸ, 3 ਸਾਲ ਮੈਂ ਰਹੀ ਹਾਂ ਮੈਂਬਰ ਪਾਰਲੀਮੈਂਟ ਰਹੀ ਹਾਂ, ਉਸ ਤੋਂ ਬਾਅਦ ਵੀ ਔਰ ਜਨਤਾ ਚਾਹੁੰਦੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਹੁਸ਼ਿਆਰਪੁਰ ਦੀ ਜਨਤਾ ਹੈ ਉਹਨਾਂ ਨੂੰ ਅਪਮਾਨਿਤ ਕੀਤਾ ਗਿਆ ਹੈ। ਹੁਣ ਆਖਰੀ ਸਵਾਲ ਆ ਕਿ ਜੇ ਕਾਂਗਰਸ ਆਪਣੇ ਇਸ ਫੈਸਲੇ ਨੂੰ ਨਹੀਂ ਬਦਲਦੀ ਜਾਂ ਫਿਰ ਉਹ ਤੁਹਾਡੇ ਵੱਲ ਧਿਆਨ ਨਹੀਂ ਕਰਦੀ, ਤੇ ਆਖਰੀ ਕੁਛ ਨਾ ਕੁਛ ਫੈਸਲਾ ਲੈਣਾ ਪਏਗਾ ਸਾਨੂੰ, ਕਠੋਰ ਫੈਸਲਾ ਵੀ ਲੈ ਸਕਦੇ ਆ, ਲੇਕਿਨ ਸਾਡੀ ਕਿਸ ਤਰ੍ਹਾਂ ਦਾ ਕਠੋਰ, ਜਾਂ ਪਾਰਟੀ ਛੱਡੋਗੇ ਜਾਂ ਨਹੀਂ? ਉਹੀ ਜੋ ਵੀ ਕਠੋਰ ਹੋਏਗਾ, ਆਖਿਰ ਇਹ ਘਰ ਹੈ ਆਪਣਾ, ਇਹ ਅਸੀਂ ਆਪਣੇ ਆਪ ਹੀ ਸਿੰਚਿਆ ਹੋਇਆ ਹੈ ਸਾਡੇ ਦੇ। ਮੈਂ ਵਾਰ ਵਾਰ ਕਹਿ ਰਹੀ ਹਾਂ ਕਿ ਪਰਿਵਾਰਾਂ ਨੂੰ, ਅਸੀਂ ਇੱਧਰੋਂ ਉੱਧਰੋਂ ਨਹੀਂ ਆਏ ਹਾਂ ਅੱਜ ਤੱਕ। ਔਰ ਅਗਰ ਇਹ ਪਾਰਟੀ ਹੀ ਸਭ ਕੁਝ ਆ, ਜੇ ਪਾਰਟੀ ਹੀ ਸਭ ਕੁਝ ਆ, ਫਿਰ ਪਾਰਟੀ ਦੇ ਲਈ ਕਿਉਂ ਨਹੀਂ ਕੰਮ ਕਰਦੇ ਤੁਸੀਂ? ਤੁਸੀਂ ਇਹ ਕਹਿ ਦਿਓ ਕਿ ਪਾਰਟੀ ਨੂੰ ਅਸੀਂ ਜਿਤਾਉਂਦੇ ਹਾਂ। ਪਾਰਟੀ ਕੌਣ ਹੈ? ਪਾਰਟੀ ਆਪਣੇ ਵਿੱਚ ਕੁਛ ਨਹੀਂ ਹੈ, ਪਾਰਟੀ ਵਰਕਰਾਂ ਦੇ ਰਾਹੀਂ ਹੈ ਨਾ। ਅਗਰ ਮੈਂ ਕਿਸੇ ਜਗ੍ਹਾ ਗਈ, 10 ਆਦਮੀ ਹੋਣਗੇ ਤਾਂ ਉਹ ਮੇਰੇ ਪਾਰਟੀ ਦੇ ਵਰਕਰ ਹੋਣਗੇ ਨਾ, ਪਾਰਟੀ ਉਹਨਾਂ ਕਰਕੇ ਹੈ ਨਾ, ਪਾਰਟੀ ਆਪਣੇ ਵਿੱਚ ਤਾਂ ਕੁਛ ਵੀ ਨਹੀਂ ਹੈ। ਪਰ ਪਾਰਟੀ ਦੇ ਵਿੱਚ ਰਹਿ ਕੇ ਅਗਰ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਨੂੰ ਅਪਮਾਨਿਤ ਕੀਤਾ ਜਾਏ ਤਾਂ ਕਿਵੇਂ ਤੁਸੀਂ ਚੱਲ ਸਕਦੇ ਹੋ? ਪਾਰਟੀਆਂ ਵੀ ਤਾਂ ਸਾਡੇ ਬਦੌਲਤ ਹੀ ਖੜੀਆਂ ਨੇ ਨਾ, ਐਵੇਂ ਤਾਂ ਹੈ ਨਹੀਂ। ਇਸੇ ਕਰਕੇ ਅੱਜ ਗ੍ਰਾਫ ਜਿਹੜਾ ਹੈ ਉਹ ਥੱਲੇ ਜਾ ਰਿਹਾ ਹੈ, ਕਿਉਂਕਿ ਜਿਹੜੇ ਅਸਲੀ ਲੋਕ ਹੈ, ਜਿਹੜੇ ਕਰਨ ਵਾਲੇ ਨੇ, ਜਿਹੜਾ ਹੁਣੇ ਵੀ ਕੁਰਸੀਆਂ ਉਠਾ ਕੇ ਵਿਛਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਅੱਖੋਂ ਓਹਲੇ ਕੀਤਾ ਜਾ ਰਿਹਾ ਹੈ, ਔਰ ਜਿਹੜੇ ਦੂਜੇ ਲੋਕ ਹਾਈ ਫਾਈ ਲੋਕ ਹੈ ਉਹ ਅੱਗੇ ਆ ਰਹੇ ਨੇ। ਅਤੇ ਹੁਣ ਇਹ ਚੀਜ਼ ਮੰਨ ਲਈਏ ਕਿ ਜਿਹੜੀ ਕਾਂਗਰਸ ਨੇ ਚੌਧਰੀ ਪਰਿਵਾਰ ਦੇ ਕੋਠੇ ਦੇ ਉੱਪਰ ਆਪਣਾ ਚਬਾਰਾ ਪਾਇਆ, ਉਹ ਨੀਂਹ ਹਿੱਲ ਜੂਗੀ ਹੁਣ? ਦੇਖੋ ਅਗਰ ਇਸੇ ਤਰੀਕੇ ਨਾਲ ਚੱਲਦਾ ਰਹੇ, ਵੈਸੇ ਫਰਕ ਪੈ ਗਿਆ, ਕਿਉਂ ਅਸੀਂ ਅੱਜ ਜਾ ਕੇ ਅਲਾਇੰਸ ਕਰ ਰਹੇ ਹਾਂ? ਕਿਉਂ ਕਰ ਰਹੇ ਹਾਂ? ਕਮਜ਼ੋਰੀਆਂ ਆ ਗਈਆਂ ਸਾਡੇ ਵਿੱਚ, ਔਰ ਉਸ ਕਮਜ਼ੋਰੀ ਨੂੰ ਹੁਣੇ ਵੀ ਅਸੀਂ ਸਮਝ ਜਾਈਏ ਤਾਂ ਸ਼ਾਇਦ ਠੀਕ ਰਹੇਗਾ, ਨਹੀਂ ਤਾਂ ਬੜਾ ਮੁਸ਼ਕਿਲ ਹੋ ਜਾਏਗਾ। ਔਰ ਮੈਂ ਵੀ ਹਾਈਕਮਾਂਡ ਨੂੰ ਇਹੀ ਮੈਸੇਜ ਭੇਜ ਰਹੀ ਹਾਂ ਕਿ ਟਾਈਮ ਹੈ, ਮੇਰੀ ਜਿਹੜੀ ਸੀਟ ਹੈ ਇੱਕ ਸੰਤੋਸ਼ ਚੌਧਰੀ ਦੀ ਲੋਕਾਂ ਵਿੱਚ ਮੰਗ ਹੈ, ਮੈਨੂੰ ਮੇਰੀ ਸੀਟ ਵਾਪਸ ਦਿੱਤੀ ਜਾਏ, ਕਿਉਂਕਿ ਮੈਂ ਹਾਰੀ ਨਹੀਂ ਹਾਂ। ਮੈਂ ਜਿੱਤੀ ਹੋਈ ਸੀ, ਮੰਤਰੀ ਸੀ ਭਾਰਤ ਸਰਕਾਰ ਦੇ ਵਿੱਚ ਉਸ ਵੇਲੇ, ਅਤੇ ਤੁਸੀਂ ਆਪਣੇ ਹੀ ਮੰਤਰੀ ਦੀ, ਜਿਸ ਵਿੱਚ ਹਿੰਦੁਸਤਾਨ ਦੀ ਕੈਬਨਿਟ ਵਿੱਚ ਤੁਸੀਂ ਲੈ ਕੇ ਆਏ ਹੋ, ਅਤੇ ਉਸਦਾ ਟਿਕਟ ਕੱਟ ਕੇ ਅਪਮਾਨਿਤ ਨਹੀਂ ਕੀਤਾ? ਅਤੇ ਮੇਰਾ ਇਹ ਜਿਹੜਾ ਅਪਮਾਨ ਹੈ, ਇਹ ਹਲਕੇ ਦਾ ਅਪਮਾਨ ਹੈ, ਅਤੇ ਇਸ ਨੂੰ ਬਰਕਰਾਰ ਕੀਤਾ ਜਾਏ, ਮੈਨੂੰ ਟਿਕਟ ਮੇਰੀ ਵਾਪਸ। ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਕਾਂਗਰਸ ਦੇ ਸੀਨੀਅਰ ਲੀਡਰ ਸੰਤੋਸ਼ ਚੌਧਰੀ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਔਰਤਾਂ ਦੇ ਨਾਲ ਕਿਤੇ ਨਾ ਕਿਤੇ ਵਿਤਕਰਾ ਜ਼ਰੂਰ ਹੋ ਰਿਹਾ। ਕੈਪਟਨ ਅਮਰਿੰਦਰ ਸਿੰਘ ਹੋਣਾ ਦੇ ਲਈ ਇੱਕ ਗੱਲ ਬੜੀ ਮਸ਼ਹੂਰ ਹੈ ਕਿ ਉਹ ਸਿਰਫ ਅਤੇ ਸਿਰਫ ਆਪਣੀ ਹੀ ਕਰਦੇ ਨੇ, ਆਪਣੀਆਂ ਮਨਮਾਨੀਆਂ ਕਰਦੇ ਨੇ, ਅਤੇ ਉਸ ਗੱਲ ਦੇ ਉੱਪਰ ਵੀ ਅੱਜ ਸੰਤੋਸ਼ ਚੌਧਰੀ ਹੋਣਾ ਨੇ ਮੋਹਰ ਲਗਾ ਦਿੱਤੀ ਆ। ਹੁਣ ਦੇਖਦੇ ਹਾਂ ਕਿ ਇਹ ਪਰਿਵਾਰ
ਕੀ ਕਾਂਗਰਸ ਦੇ ਨਾਲ ਚੱਲਦਾ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਹੈ, ਹੁਣ ਦੇਖਦੇ ਹਾਂ ਕਿ 2019 ਤੋਂ ਬਾਅਦ ਨਾਲ ਚੱਲਦਾ ਹੈ ਜਾਂ ਨਹੀਂ। ਕੈਮਰਾਮੈਨ ਪਵਨ ਕਨੌਜੀਆ ਦੇ ਨਾਲ ਮਨਦੀਪ ਸਿੰਘ, ਦੈਨਿਕ ਸਵੇਰਾ ਟੀਵੀ, ਫਗਵਾੜਾ। ਜੇਕਰ ਤੁਹਾਡੇ ਆਸ ਪਾਸ ਹੋ ਰਹੀ ਹੈ ਚੋਣ ਜ਼ਾਬਤੇ ਦੀ ਉਲੰਘਣਾ ਜਾਂ ਫਿਰ ਵਾਪਰ ਰਹੀ ਹੈ ਕੋਈ ਵੱਡੀ ਘਟਨਾ, ਤਾਂ ਚੱਕੋ ਵੋਇਲ ਤੇ ਦੈਨਿਕ ਸਵੇਰਾ ਦੇ ਇਸ ਮੋਬਾਈਲ ਨੰਬਰ ਤੇ ਦਿਓ ਪੂਰੀ ਜਾਣਕਾਰੀ। ਦੈਨਿਕ ਸਵੇਰਾ ਬਣੇਗਾ ਤੁਹਾਡੀ ਆਵਾਜ਼ ਤੇ ਨਸ਼ਰ ਕਰੇਗਾ ਤੁਹਾਡੀ ਹਰ ਸਮੱਸਿਆ। ਇਸ ਦੇ ਨਾਲ ਹੀ ਲੋਕ ਸਭਾ 2019 ਦੀ ਹਰ ਅਪਡੇਟ ਦੇਖਣ ਦੇ ਲਈ ਸਬਸਕ੍ਰਾਈਬ ਕਰੋ ਦੈਨਿਕ ਸਵੇਰਾ ਦਾ ਆਫੀਸ਼ੀਅਲ ਯੂਟਿਊਬ ਚੈਨਲ ਤੇ ਲਾਈਕ ਕਰੋ ਦੈਨਿਕ ਸਵੇਰਾ ਦਾ ਆਫੀਸ਼ੀਅਲ ਫੇਸਬੁੱਕ ਪੇਜ। ਪੇਜ ਨੂੰ ਲਾਈਕ ਕਰਨ ਦੇ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ ਡਿਸਕ੍ਰਿਪਸ਼ਨ 'ਚ ਦਿੱਤੇ ਲਿੰਕ 'ਤੇ ਕਰੋ ਕਲਿੱਕ ਤੇ ਤੁਰੰਤ ਪਾਓ ਇਹਨਾਂ ਚੋਣਾਂ ਦੀ ਹਰ ਜਾਣਕਾਰੀ।